ਉਮਰ ਵੀ ਯੋਗੀ ਹੁੰਦਾ ਤੇ ਮੇਰਾ ਜਨਮ ਜੰਮੂ ਦੇ ਇੱਕੇ ਮਹੱਲੇ 'ਚ ਹੋਇਆ ਯਾਨੀ ਫਤੂ ਚਗਾਨ 'ਚ ਉਹ ਮੇਰੇ ਕੋਲ ਥੋੜ੍ਹੇ ਜਿਹੇ ਵੱਡੇ ਸੀ ਅਤੇ ਅਸ ਬਚਪਨ 'ਚ ਉਹਨਾਂ ਹੀ ਦਿਖਦੇ ਹੁੰਦੇ ਉਹ ਬੜੇ ਹੀ ਖੂਬਸੂਰਤ ਨੌਜਵਾਨ ਹੈ ਉਹਦਾ ਲੰਬਾ ਕੱਦ ਗੋਰਾ ਰੰਗ ਮੋਟੀਆਂ ਅਤੇ ਬਿੱਲੀਆਂ ਅੱਖਾਂ ਐਸਾ ਵਿਅਕਤਿਤਵ ਆ ਕਿ ਉਹ ਜਿੱਦਾਂ ਲੰਘਦੇ ਸੀ ਉਹਦੇ ਬਾਅਦ ਲੋਕ ਉਹਨੇ ਪਿੱਛੇ ਮੁੜੀਆਂ ਜ਼ਰੂਰ ਦੇਖਦੇ ਹੈ ਫੁੱਟਬਾਲ ਖੇਡਦੇ ਹੈ ਹਾਕੀ ਖੇਡਦੇ ਅਕਸਰ ਮੈਂ ਉਹਨੇ ਹੱਥਾਂ 'ਚ ਹਾਕੀ ਲੈ ਦੇ ਔਰ ਖੇਡਣ ਵਾਲੇ ਕੱਪੜੇ ਲਾਏ ਦੇ ਕਿੰਨੇ ਵਾਰੀ ਆਉਂਦੇ ਜਾਂਦੇ ਦੇਖਿਆ ਕੁਮਰ ਯੋਗੀ ਹੋਰਾਂ ਕੀ ਬਚਪਨ ਕੋਲ ਹੈਗਾ ਪੜ੍ਹਨੇ ਦਾ ਬੜਾ ਸ਼ੌਕ ਆ ਬੜਾ ਪੜ੍ਹਦੇ ਹੈ ਔਰ ਮੇਰੇ ਖਿਆਲ 'ਚ ਉਹ ਡੋਗਰੀ ਦੇ ਥੋੜ੍ਹੇ ਜਿਹੇ ਐਸੇ ਲੇਖਕਾਂ 'ਚ ਹਨ ਜਿਹਨੇ ਵਿਦੇਸ਼ੀ ਸਾਹਿਤ ਅਤੇ ਦੇਸ਼ੀ ਦੇ ਆਪਣਾ ਸਵਦੇਸ਼ੀ ਸਾਹਿਤ ਬਹੁਤ ਜ਼ਿਆਦਾ ਮਕਦਾਰ 'ਚ ਪੜ੍ਹੇ ਦਾ ਉਹਦੇ ਬਾਅਦ ਉਹਨੇ ਲਿਖਣਾ ਵੀ ਬੜੀ ਜਲਦੀ ਸ਼ੁਰੂ ਕੀਤਾ ਹਾ ਔਰ ਛੋਟੀ ਉਮਰ 'ਚ ਗਿਆ ਲਿਖਣਾ ਸ਼ੁਰੂ ਕੀਤਾ ਪੰਜਾਬਵੇਂ ਅਤੇ 60ਵੇਂ ਦਸ਼ਕ 'ਚ ਜਿਹਨੇ ਲੇਖਕਾਂ ਕੀ ਡੋਗਰੀ ਦੇ ਉੱਭਰਦੇ ਸਿਤਾਰੇ ਸਮਝਿਆ ਜਾਂਦਾ ਹਾ ਬੜੇ ਬ੍ਰਾਈਟੈਸਟ ਸਟਾਰਸ ਸਮਝਿਆ ਜਾਂਦਾ ਹਾ ਉਹਦੇ 'ਚ ਇੱਕ ਆਉਂਦੇ ਹੈ ਇਹਦੇ ਕੰਨੇ ਚਰਨ ਸਿੰਘ ਅਤੇ ਪਦਮਾ ਸ਼ਰਮਾ ਹੀ ਆ ਔਰ ਇਹਨੇ ਲਿਖਿਆ ਵੀ ਕਾਫੀ ਕੁਛ ਜਿਹਨਾਂ ਇਹਨੇ ਕਵਿਤਾ ਵੀ ਲਿਖੀਆਂ ਇਹਨੇ ਗਜ਼ਲ ਵੀ ਲਿਖੀ ਇਹਨੇ ਕਹਾਣੀਆਂ ਵੀ ਲਿਖੀਆਂ ਲੇਖ ਵੀ ਲਿਖੇ ਔਰ ਉਸਦੇ ਇਲਾਵਾ ਇਹਨੇ ਜੋ ਕੁਛ ਵੀ ਲਿਖਿਆ ਉਸਦੇ 'ਚ ਇੱਕ ਨਵਾਂ ਰੰਗ ਜ਼ਰੂਰ ਆ ਬਾਬਲ ਆਖੈ ਬੇਜਾਤੀਏ ਡੋਲੀ ਦੇ ਅੰਦਰ ਇਹ ਬਰ ਤੇਰਾ ਤੇਰਾ ਈਸ਼ਵਰ ਉਹ ਕਰ ਉਨ ਮੰਦਰ ਤੀ ਪੁੱਛੈ ਉਨ ਘਰੈ ਗੀ ਮੁੜੀਏ ਕਦੋਂ ਮੈਂ ਆਉਣਾ ਬਾਪੂ ਬਾਬਲ ਆਖੈ ਅੱਜੈ ਕੋਲਾ ਉਹੈ ਤੇਰਾ ਘਰ ਬਾਬੁਲ ਕਹਿਤਾ ਬੈਠ ਲਾਡਲੀ ਡੋਲੀ ਕੇ ਅੰਦਰ ਯੇ ਵਰ ਤੇਰਾ ਈਸ਼ਵਰ ਤੇਰਾ ਵੋ ਘਰ ਅਬ ਮੰਦਿਰ ਬਿਟਿਆ ਪੂਛੇ ਕਬ ਲੌਟੂੰਗੀ ਬਾਪੂ ਆਪਣੇ ਘਰ ਬਾਬੁਲ ਬੋਲੇ ਆਜ ਸੇ ਬੇਟੀ ਵੋ ਹੀ ਤੇਰਾ ਘਰ ਘਰਾਂ ਦੀ ਸ਼ੋਭਾ ਬਣੈ ਕ੍ਰਿਸ਼ਤੀ ਤੇ ਇਸਦੇ ਅੰਦਰ ਮੇਦੇ ਦੀ ਵੀ ਰਾਹੀਏ ਪਾਉਂਦੀ ਇਰਖ ਹੈਗੀ ਪੌਂਗਰ ਇਹ ਹੈ ਕਿਆਰੀ ਤੂੰ ਹੈ ਮਾਲੀ ਗੁੱਡ ਤੇ ਪਾਣੀ ਦੇ ਮਸਤ ਸੁਗੰਧੇ ਗੁਲਦਸਤੇ ਨੇ ਸੱਜਗ ਤੇਰਾ ਘਰ ਘਰ ਕੀ ਸ਼ੋਭਾ ਬਣੇ ਗ੍ਰਿਸਤੀ ਔਰ ਉਸਕੇ ਅੰਦਰ ਆਸ਼ਾਓਂ ਕੇ ਬੀਜੋਂ ਸੇ ਹੀ ਫੂਟੇ ਪ੍ਰੇਮਾਂਕੁਰ ਯੇ ਹੈ ਕਿਆਰੀ ਤੂੰ ਮਾਲੀ ਹੈ ਸੀਂਚ ਗੁੜਾਈ ਕਰ ਮਧੁਰ ਸੁਵਾਸਿਤ ਗੁਲਦਸਤੋਂ ਸੇ ਸਜੇਗਾ ਤੇਰਾ ਘਰ ਲੂਰ ਲੂਰ ਮੈਂ ਪੂਰਬ ਪੱਛਮ ਦੱਖਣ ਤੇ ਉੱਤਰ ਮੇਰੇ ਸ਼ਾਹ ਛਪਿਆਲੇ ਦੇ ਹੇ ਦਾਤੇ ਨੇ ਅੱਖਰ ਬੈਤਲ ਫਿਰਿਆ ਗੈਲੀ ਗੈਲੀ ਪੰਕਤੀ ਸੋਰਲੀ ਥੋਈ ਖੀਰ ਮਿਲੀ ਉਹ ਚਾਨ ਚਕਮੀ ਖੜੀ ਖੜੋਤੀ ਕਰ ਦਰ ਦਰ ਭਟਕੂ ਪੂਰਵ ਪਸ਼ਚਿਮ ਦਕਸ਼ਿਨ ਔਰ ਉੱਤਰ ਮੁਝਸੇ ਕਹੀਂ ਛੁਪਾ ਰੱਖੇ ਥੇ ਦਾਤਾ ਨੇ ਅਕਸ਼ਰ ਗਲੀ ਗਲੀ ਮੈਂ ਭਟਕਾ ਕੋਮਲ ਪੰਕਤੀ ਮਿਲੀ ਨਾ ਏਕ ਮਿਲੀ ਅੰਤ ਤਾਹ ਮੁਝੇ ਅਚਾਨਕ ਖੜੀ ਵੋ ਮੇਰੇ ਘਰ ਕਰ ਘੋਸਲਾ ਹੁੰਦਾ ਇੱਥੇ ਮੰਗਣ ਡੁੱਡੂ ਪਰ ਥੋਂ ਦੇਗੇ ਭਰਨ ਡੁਆਰੀ ਬੱਚੇ ਫੀ ਫਰ ਫਰ ਮਾਂ ਬੇਈ ਜਾਂਦੀ ਇਕਲੀ ਹੋਈ ਹੈ ਬੱਬ ਦੁਆਸੀ ਕਰਦਾ ਬੱਚੇ ਆਪਣਾ ਘਰ ਬਣਾਉਂਦੇ ਕਰੀਏ ਸੁਨਣਾ ਕਰ ਘਰ ਘੌਂਸਲਾ ਹੋਤਾ ਬੱਚੇ ਮਾਂਗੇ ਬਹੀਨ ਪਰ ਪੰਖ ਮਿਲੇ ਤੋ ਭਰੇ ਉਡਾਨੇ ਬੱਚੇ ਫਿਰ ਫਰ ਫਰ ਬੈਠ ਅਕੇਲੇ ਅੰਮਾ ਰੋਤੀ ਰਹਿਤਾ ਬਾਪ ਉਦਾਸ ਨੀੜ ਬਣਾਤੇ ਬੱਚੇ ਆਪਣਾ ਕਰਕੇ ਸੂਨਾ ਘਰ